ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆਹ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਆ। ਇਹ ਮੈਂ ਕੋਟੀ ਬਣਾਉਣ ਡਈ ਆ। ਵੇਖੋ, ਇਹ ਮੈਂ 3 ਪਲਾਈ ਦੀ ਉੱਨ ਜਿਹੜੀ ਉਹਦੇ ਨਾਲ ਬਣਾਉਣ ਡਈ ਆ। ਇਹ ਉੱਨ ਨਾਲ ਵੀ ਵੇਖੋ ਕਿੰਨੀ ਸਫਾਈ ਦੇ ਵਿੱਚ ਇਹ ਬਣ ਕੇ ਤਿਆਰ ਹੋਣ ਡਈ ਆ। ਇਹ ਡਿਜ਼ਾਈਨ ਬਣਾਉਣ 'ਚ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜਾ ਬਣ ਕੇ ਤਿਆਰ ਹੋਣ ਡਿਆ ਵਾ। 4 ਫੰਦਿਆਂ ਦਾ ਇਹ ਡਿਜ਼ਾਈਨ ਆ, 2 ਫੰਦੇ ਗੈਪ ਦੇ। ਜਦੋਂ ਵੀ ਆਪਾਂ ਸਿਲਾਈ 'ਤੇ ਫੰਦੇ ਪਾਵਾਂਗੇ 6-6 ਫੰਦਿਆਂ ਦੇ ਹਿਸਾਬ ਨਾਲ ਫੰਦੇ ਪਾਵਾਂਗੇ। 2 ਫੰਦੇ ਆਪਾਂ ਵੱਧ ਪਾਵਾਂਗੇ ਤਾਂ ਕਿ ਆਪਣਾ ਦੋਨਾਂ ਸਾਈਡਾਂ ਤੋਂ ਡਿਜ਼ਾਈਨ ਇੱਕ ਬਰਾਬਰ ਸ਼ੁਰੂ ਹੋਵੇ। 2 ਸਿਲਾਈਆਂ 'ਚ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਵਾ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਆਪਾਂ ਇਹਨੂੰ ਡਿਜ਼ਾਈਨ ਨੂੰ ਕਿਸ ਤਰ੍ਹਾਂ ਬਣਾਵਾਂਗੇ। ਆ ਮੈਂ ਸਿਲਾਈ 'ਤੇ 14 ਫੰਦੇ ਪਾ ਕੇ 2 ਸਿਲਾਈਆਂ ਜਿਹੜੀਆਂ ਪਲੇਨ ਬਣਾਈਆਂ ਵਾ। ਹੁਣ ਪਹਿਲੀ ਸਿਲਾਈ, ਪਹਿਲੇ 2 ਫੰਦੇ ਉਲਟੇ, ਧਾਗਾ ਪਿੱਛੇ ਕਰਕੇ। ਹੁਣ ਆ ਜਿਹੜੇ 4 ਫੰਦੇ ਇਹਨਾਂ ਦੇ ਵਿੱਚ ਆਪਣਾ ਡਿਜ਼ਾਈਨ ਬਣੂਗਾ। ਜਿਹੜਾ ਦੂਜਾ ਫੰਦਾ ਵਾ, ਪਹਿਲਾ ਫੰਦਾ ਛੱਡ ਕੇ ਦੂਜਾ ਫੰਦਾ ਇਹਨੂੰ ਆਪਾਂ ਪਹਿਲਾਂ ਆਉਣਾਂਗੇ ਇਸ ਤਰ੍ਹਾਂ ਅੱਗੋਂ ਦੀ। ਇਹਨੂੰ ਸਿਲਾਈ 'ਤੇ ਉਤਾਰਨਾ ਨਹੀਂ ਆ, ਨਾਲ ਹੀ ਇਹਨੂੰ ਇਸ ਫੰਦੇ ਨੂੰ ਅਗਲੇ ਨੂੰ ਉਣ ਲੈਣਾ। ਫਿਰ ਦੋਵੇਂ ਫੰਦੇ ਆਪਾਂ ਉਤਾਰ ਦਾਂਗੇ। ਹੁਣ ਆਹ ਜਿਹੜੇ 2 ਫੰਦੇ ਇਹਨਾਂ ਨੂੰ ਆਪਾਂ ਪਿੱਛੋਂ ਦੀ, ਦੂਜੇ ਨੰਬਰ ਵਾਲਾ ਫੰਦਾ ਜਿਹੜਾ ਆਪਾਂ ਪਹਿਲਾਂ ਆਉਣਾਂਗੇ ਇੰਜ, ਤੇ ਆ ਪਹਿਲਾ ਫੰਦਾ ਆਪਾਂ ਬਾਅਦ 'ਚ ਆਉਣਾਂਗੇ ਇਸ ਤਰੀਕੇ। 2 ਫੰਦੇ ਉਲਟੇ, ਫਿਰ ਇਹੀ ਡਿਜ਼ਾਈਨ। ਆ ਫੰਦਾ ਆਪਾਂ ਪਹਿਲਾਂ ਆਉਣਾਂਗੇ ਦੂਜੇ ਨੰਬਰ ਵਾਲਾ, ਤੇ ਆ ਫੰਦਾ ਆਪਾਂ ਬਾਅਦ 'ਚ ਆਉਣਾਂਗੇ ਇੰਜ। ਹੁਣ 2 ਫੰਦੇ ਪਿੱਛੋਂ ਦੀ ਆਉਣਾਂਗੇ, ਦੂਜੇ ਨੰਬਰ ਵਾਲਾ ਫੰਦਾ ਪਹਿਲਾਂ ਆਉਣ ਲਿਆ, ਆ ਫੰਦਾ ਆਪਾਂ ਬਾਅਦ 'ਚ ਆਉਣਿਆ ਇਸ ਤਰੀਕੇ। 2 ਫੰਦੇ ਉਲਟੇ। ਉਲਟੀ ਸਿਲਾਈ ਜਿਹੜੀ ਆਪਾਂ ਪੂਰੇ ਡਿਜ਼ਾਈਨ ਦੇ ਵਿੱਚ ਇਸ ਤਰੀਕੇ ਬਣਾਵਾਂਗੇ। ਜਿਹੜੇ ਉੱਧਰੋਂ ਉਲਟੇ ਫੰਦੇ ਸੀ ਉਹ ਆਪਣੇ ਇੱਧਰੋਂ ਸਿੱਧੇ ਹੋ ਗਏ, ਜਿਹੜੇ ਉੱਧਰੋਂ ਸਿੱਧੇ ਹੀ ਡਿਜ਼ਾਈਨ ਵਾਲੇ ਉਹ ਇੱਧਰੋਂ ਆਪਣੇ 4 ਫੰਦੇ ਉਲਟੇ ਹੋ ਗਏ। ਬਸ ਇਹੀ ਜਿਹੜੀਆਂ 2 ਸਿਲਾਈਆਂ ਇਹਨਾਂ ਨੂੰ ਹੀ ਆਪਾਂ ਬਾਰ-ਬਾਰ ਰਿਪੀਟ ਕਰਨਾ ਹੈ। ਇੱਕ ਵਾਰ ਮੈਂ ਫੇਰ ਤੁਹਾਨੂੰ ਬਣਾ ਕੇ ਵਿਖਾ ਦਿੰਨੀ ਆ। ਪਹਿਲੇ 2 ਫੰਦੇ ਉਲਟੇ, ਧਾਗਾ ਪਿੱਛੇ ਕਰਕੇ। ਆ ਵੇਖੋ 4 ਫੰਦੇ ਆਪਣੇ ਕੋਲ ਸਿੱਧੇ ਆ। ਆ ਜਿਹੜਾ ਦੂਸਰੇ ਨੰਬਰ ਵਾਲਾ ਫੰਦਾ ਇਹਨੂੰ ਆਪਾਂ ਪਹਿਲਾਂ ਆਉਣਾਂਗੇ ਇੰਜ। ਹੁਣ ਆ ਫੰਦਾ ਆਪਾਂ ਆਉਣ ਲਾਂਗੇ, ਤੇ ਇਧਰੋਂ ਪਿੱਛੋਂ ਦੀ ਵੀ ਆ ਫੰਦਾ ਆਪਾਂ ਪਹਿਲਾਂ ਆਉਣ ਲਾਂਗੇ। ਹੁਣ ਆਪਾਂ ਆ ਫੰਦਾ ਅਗਲਾ ਆਉਣ ਲਾਂਗੇ। ਇਸ ਤਰੀਕੇ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਗਿਆ। 2 ਫੰਦੇ ਉਲਟੇ, ਫਿਰ ਉਸੇ ਤਰੀਕੇ ਹੀ ਦੂਜੇ ਨੰਬਰ ਵਾਲਾ ਫੰਦਾ ਆਪਾਂ ਪਹਿਲਾਂ ਆਉਣਿਆ, ਪਹਿਲਾ ਫੰਦਾ ਆਪਾਂ ਬਾਅਦ 'ਚ ਆਉਣਿਆ। ਫਿਰ ਬੈਕ ਤੋਂ ਪਿੱਛੋਂ ਦੀ ਦੂਜੇ ਨੰਬਰ ਵਾਲਾ ਫੰਦਾ ਆਪਾਂ ਪਹਿਲਾਂ ਆਉਣਿਆ, ਪਹਿਲੇ ਨੰਬਰ ਵਾਲਾ ਆਪਾਂ ਬਾਅਦ 'ਚ ਆਉਣਿਆ। ਬਸ ਇਸੇ ਤਰੀਕੇ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੁੰਦਾ ਜਾਣਾ ਹੈ। ਉਲਟੀ ਸਿਲਾਈ, ਫਿਰ ਉਲਟੇ ਫੰਦੇ ਉਲਟੇ, ਸਿੱਧੇ ਫੰਦੇ ਸਿੱਧੇ। ਇਸੇ ਤਰ੍ਹਾਂ ਇਹੀ 2 ਸਿਲਾਈਆਂ ਜਿਹੜੀਆਂ ਅੱਗੇ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰਿਓ ਤਾਂ ਕਿ ਮੈਂ ਇਸ ਤਰ੍ਹਾਂ ਨਵੇਂ-ਨਵੇਂ ਡਿਜ਼ਾਈਨ ਤੁਹਾਨੂੰ ਦਿਖਾਉਂਦੀ ਰਵਾਂ।